डेरा बाबा नानक विधानसभा हलके तो पंजाब दे उप मुख्यमंत्री अते कांग्रसी उम्मीदवार सरदार सुखजिंदर सिंह रंधावा ने डेरा बाबा नानक दे SDM दफ्तर विखे अपने नामजदगी पत्र दाखिल किए, जदों कि उन्हां दे कवरिंग कैंडीडेट वजों उन्हां दी धर्मपत्नी मैडम जतेंद्र कौर रंधावा ने भी अपने कागज दाखिल किए। इस मौके पर सुखजिंदर सिंह रंधावा ने पत्रकारों नाल गलबात करते हुए कहा कि वह हल्के च दो वार लगातार जित प्राप्त कर चुके हैं ते अज फिर गुरद्वारा साहब विखे मत्था टेक के गुरु नानक देव जी का आशीर्वाद लिया है। उन्होंने कहा कि डेरा बाबा नानक हल्के विच विकास वजों कोई कसर बाकी नहीं छड़ी गई अते जो काम अधूरे रह गए हैं उन्होंने अगली बारी पूरा किया जाएगा। पत्रकारों नाल गलबात करते हुए सुखजिंदर रंधावा ने बीबी हरसिमरत कौर बादल अते बिक्रमजीत सिंह मजीठिया भी जम के रगड़े लाए। जिक्र जो कह कि सुखजिंदर सिंह रंधावा का अकाली दल के उम्मीदवार सरदार रविकरण सिंह कालों अते आम आदमी पार्टी के गुरदीप रंधावा नाल मुकाबला है। कागज भरन विखे कांग्रसी वर्कर पूरे उत्साह विच नजर आए। नॉमिनेशन दाखिल किए ने और पंजाब च तकरीबन कांग्रेस वाले ने 25 तो स्टार्ट की सी। अज नॉमिनेशन पेपर दाखिल करके एक प्रॉपर जी इलेक्शन स्टार्ट हो गई। कई दिनों तो इलेक्शन जी चल रही थी पर जिस दिन नॉमिनेशन पेपर फाइल किए जाते प्रेस वाले ने उस दिन ही होंगे कि हूँ एक्चुअल इलेक्शन जी स्टार्ट हो गई है। वाहगुरु के गुरु नानक साहब की कृपा के नाल इस हल्के चो डेर बाबा नानक चो दो बार लगातार गुरु महाराज ने जित बख्शी आ और तीजी बारी फिर अरदास करके आया कि बाबा नानक जे तेरी सेवा की है तेरे इलाके की सेवा की है तो मेरे ते कृपा कर और तीजी बार भी जित दवा ता कि जेडे अधूरे काम ने उन्होंने पूरा कर सकते। कवरिंग कैंडिडेट मेरे मैसेज ने पिछली बार भी उही सी ऐतकी भी मेरे कवरिंग कैंडिडेट उन्होंने लकी चाम मनिया जाए जी पिछली बार भी जित गए तो ऐसी कवरिंग कैंडिडेट उ हाँ वो पिछली बार भी उही सी ऐतकी भी उन्हें वेखो गुरु साहब ने जोड़ा सा गृहस्थ आश जो जो गृहस्थ सब तो उत्तम मनिया गया तो जे घर की गृहणी सियानी हो अपने परिवार को ना लैके चलती हो हमेशा ही तुहाडे लई लकी हुंदी है। सर अज जिहड़े तुहाडे विरोधी ने सीधे सीधे निशाने साधदे ने तुहाडे ते डिवेलपमेंट नूं लैके जां कई वारी तुहाडे सुभाअ नूं लैके की कहना चाहोगे इहो जिही शब्दावली वरतना ठीक है? लोकां नूं जिथे आ तुसीं आ सामणे देखो कि डिवेलपमेंट नूं आ तुहाडे सामणे इहो जिहे रेस्ट हाउस कदी देखिआ सी उपर जा के वेखो जिहड़ा इत्थे बण रिहा इस परिवार में जिहड़ा कालों परिवार है मेरे सुधार नूं तुसीं मैनूं मैनू सारे मिलदे हो तो तुम मैं जो वधिया तरीके मिलते हो प्रेस में भी पता ज़्यादा खरीदा हों क्योंकि तुम पुठे सीधे सवाल कर दौ तो मैं कभी प्रेस को डरिया ही नहीं तो प्रेस में हमेशा जवाब दिते है कि नहीं दिते ये इन्हों की नैगेटिव जी जी चला रहे हैं इनू पंजाब के अपने इस इलाके के लोग नहीं मनणगे ये पिछे जी चला रहे क्योंकि मेरा सख्त सुभा इस करके आ कि मैं नशा खोरी नत्थ पाई आ नशिया और बदमाशों मैं कभी नेड़े नहीं लगन दिता। जेल डिपार्टमेंट मेरे कोल सी और तुम देखा कि किमें मैं कंट्रोल किया तो जोड़े गुंडे होंगे वह हमेशा ये लोगों के प्रचार कर देंगे कि बहुत सख्त आ लड़ाई मैं साढ़े तो नहीं गल जान लगा उन्होंने कहा कि जो कोर्ट ने जो लर्न एडवोकेट जनरल ने लिखा तो जो FIR हुई है ठीक है सुनो इन द गिवन फैक्चुअल बैकग्राउंड ऑफ द केस आई डो नॉट फाइंड एनी इररेगुलरिटी कि मैं ये कोई इररेगुलरिटी नहीं मान रही इनफॉर्मेलिटी और इलीगैलिटी ये कोई इलीगैलिटी भी है नहीं कि कोई लीगली भी गलत नहीं इन द ओपीनियन ऑफ रेंडर्ड बाय द लर्नड एडवोकेट जनरल पंजाब एज डिटेल्ड इन FIR नंबर 2 डेटेड 2012-2021 इन माई कंसिडर्ड ओपीनियन देयर इज इंडेड टू indeed no embargo or bar upon the state government to for proceeding to register FIR against
ਤਾਂ ਪਟੀਸ਼ਨਰ ਕਹਿੰਦੇ ਤਾਂ ਮੈਂ ਕੋਈ ਰੋਕ ਨਹੀਂ, ਕੋਈ ਗੱਲ ਨਹੀਂ ਕਿ ਪਟੀਸ਼ਨਰ ਦੇ ਉੱਤੇ ਜਿਹੜੀ ਐੱਫ ਆਈ ਆਰ ਹੋਈ ਆ ਇਟ ਇਜ਼ ਫਾਊਂਡ ਦੈਟ ਦੇਅਰ ਇਜ ਸਫੀਸ਼ੈਂਟ, ਨੋਟ ਕਰੋ, ਸਫੀਸ਼ੈਂਟ ਮਟੀਰੀਅਲ ਟੂ ਪ੍ਰੋਸੀਡ ਅਗੇਂਸਟ ਹਿਮ। ਇਹਦੇ ਤੋਂ ਗੁਰਪ੍ਰੀਤ ਤੈਨੂੰ ਹੋਰ ਤਾਂ ਨਹੀਂ ਕੋਈ ਚੀਜ਼ ਕਲੀਅਰ ਚਾਹੀਦੀ? ਅਤੇ ਇਹ ਫਿਰ ਅਸੀਂ ਕੀ ਕਹਿੰਦੇ ਸੂਈ ਦੇ ਨੱਕੇ 'ਚੋਂ ਹਾਈਕੋਰਟ ਨੇ ਕੱਢਿਆ ਕਿ ਸਰਕਾਰ ਨੇ ਕੱਢਿਆ? ਅਸੀਂ ਜੋ ਕੇਸ ਜੋ ਈ ਡੀ ਨੇ ਕੀਤਾ, ਜੋ ਐੱਸ ਟੀ ਐੱਫ ਨੇ ਕੀਤਾ, ਉਹਦੀ ਇਨਵੈਸਟੀਗੇਸ਼ਨ ਅੱਗੇ ਲੈ ਕੇ ਚੱਲਿਆ। ਇਹਦੇ 'ਚ ਸਾਡਾ ਕੋਈ ਜਿਹੜਾ ਪੋਲੀਟੀਕਲ ਵੈਂਡੇਟਾ ਉਹ ਇਸ ਜੱਜਮੈਂਟ ਨੇ ਕਲੀਅਰ ਕਰ ਦਿੱਤਾ ਕਿ ਕੋਈ ਪੋਲੀਟੀਕਲ ਵੈਂਡੇਟਾ ਨਹੀਂ ਹੋਇਆ। ਇੱਕ ਨਸ਼ਾ ਤਸਕਰ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ, ਇੱਕ ਧਾਰਾ 37 ਲਾ ਦਿੱਤੀ ਗਈ ਹੈ ਉਹਦੀ ਨੌਨ ਬੇਲੇ ਪਹਿਲਾਂ ਸੁਪਰੀਮ ਕੋਰਟ ਤੋਂ ਵੀ। ਨਹੀਂ ਤਾਂ ਜਿਹੜਾ ਨਸ਼ੇ ਦੇ ਵਿੱਚ ਕਿਹੜੀ ਧਾਰਾ ਹੋਰ ਲਾਈ ਜਾਏ, 323 ਦੀ 24 ਦੀ ਲਾ ਦਿੱਤੀ ਜਿਹੜਾ ਨਸ਼ਾ ਵੇਚਦਾ ਉਹਦੇ ਜਿਹਦੇ 30, ਇਹਦੇ 'ਚ ਵੀ ਬੜਾ ਵੱਡਾ ਇੱਕ ਲਕੂਨਾ ਆ ਜਾਂਦਾ। ਅਗਰ ਇੱਕ ਮਿੰਟ ਇਸ ਚੀਜ਼ ਨੂੰ ਨਹੀਂ ਲਾਉਂਦੇ ਤਾਂ ਜਿਹੜੇ ਅੰਦਰ ਕਮਰਸ਼ੀਅਲ ਕੁਆਂਟਿਟੀ ਵਾਲੇ ਨੇ ਉਹਨਾਂ ਨੂੰ ਵੀ ਬੇਲ ਮਿਲੇਗੀ ਫਿਰ? ਜੇ ਇਹ ਬੰਦੇ ਇਹਨੇ ਤੁਸੀਂ ਸੁਣਿਆ ਹੋਣਾ 2012-13 'ਚ ਜਦੋਂ ਜਗਦੀਸ਼ ਭੋਲਾ ਫੜਿਆ ਗਿਆ, ਇਸੇ ਇਹਦੇ ਜੀਜਾ ਜੀ ਨੇ ਅੰਦਰ ਆਣ ਕੇ ਕਿਹਾ ਕਿ ਅਸੀਂ 6,000 ਕਰੋੜ ਦੀ ਡਰੱਗ ਫੜੀ ਆ। ਉਹ ਡਰੱਗ ਅੱਜ ਕਿੱਥੇ ਗਈ ਹੈ? ਉਹ ਆਉਣੀ ਚਾਹੀਦੀ ਕਿ ਨਹੀਂ? ਰਿਕਾਰਡ ਆਉਣੀ ਚਾਹੀਦੀ। ਇਸ ਕਰਕੇ ਅਸੀਂ ਉਹ ਚੀਜ਼ 111 ਦਿਨ ਮਿਲੇ ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਸਾਡੇ ਕੋਲ ਰਿਕਾਰਡ ਆਇਆ, ਪਰ ਅਗਲੀ ਵਾਹਿਗੁਰੂ ਨੇ ਕਿਰਪਾ ਕਰਨੀ ਆ ਉਹ 6,000 ਕਰੋੜ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਕਿ ਜੀਜਾ ਸਾਲੇ ਨੇ ਆਪਣੇ ਕੋਲ ਰੱਖਿਆ। ਰੰਧਾਵਾ ਸਾਹਿਬ, ਯੂਪੀ ਦੇ ਵਿੱਚ 40% ਲੇਡੀਜ਼ ਨੂੰ ਦਿੱਤੀਆਂ ਗਈਆਂ ਟਿਕਟਾਂ, ਪੰਜਾਬ ਦੇ ਵਿੱਚ ਸਿਰਫ 10%, ਜਦਕਿ ਕਾਂਗਰਸ ਦਾ ਨਾਰਾ ਸੀ। ਨਹੀਂ ਵੇਖੋ, ਜਿੰਨੇ ਕੁ ਲੋਕ ਜਿਹੜੇ ਆਏ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਅਪਲਾਈ ਕੀਤੀਆਂ ਉਹਨਾਂ ਲੇਡੀਜ਼ ਨੂੰ ਟਿਕਟਾਂ ਦੇ ਦਿੱਤੀਆਂ। ਥੈਂਕ ਯੂ ਸਰ, ਥੈਂਕ ਯੂ। ਬੈਸਟ ਆਫ ਲੱਕ। ਵੇਖੋ ਜੇ ਤੁਸੀਂ ਨਾ, ਮੇਰੇ ਖਿਆਲ ਆ ਕਿ ਥੋੜ੍ਹਾ ਜਿਹਾ ਆਪਾਂ ਨੂੰ ਸੰਕੋਚ ਵਰਤਣਾ ਚਾਹੀਦਾ। ਜਿਹੜੇ ਬੰਦੇ ਨਸ਼ਿਆਂ ਦੇ ਵਿੱਚ ਹੋਣ, ਜਿਹੜੇ ਬੰਦੇ ਨਸ਼ਿਆਂ ਨੂੰ ਪੁਸ਼ਤ ਪੰਨੇ ਨਹੀਂ ਕਰਦੇ ਰਹੇ ਹੁਣ, ਜਿਹੜਿਆਂ ਲੋਕਾਂ ਨੇ ਗੈਂਗਿਜ਼ਮ ਲਿਆਂਦਾ ਹੋਏ ਪੰਜਾਬ, ਮੈਂ ਅੱਜ ਵੀ ਤੁਹਾਨੂੰ ਕਹਿੰਦਾ ਔਰ ਪਹਿਲਾਂ ਵੀ ਕਹਿੰਦਾ ਰਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਦੇ ਬਾਦਲ ਦੇ ਟਾਈਮ 'ਚ ਜਿੰਨੀ ਦੇਰ ਜ਼ਿਆ ਉਹਨਾਂ ਦੇ ਹੱਥ ਦੇ ਵਿੱਚ ਪਾਵਰ ਰਹੀ, ਉਨੀ ਦੇਰ ਤੱਕ ਇਸ ਪੰਜਾਬ ਦੇ ਵਿੱਚ ਮਾਫੀਆ ਰਾਜ ਦਾ ਕਿਤੇ ਨਾਂ ਨਹੀਂ ਸੀ। ਜੇ ਮਾਫੀਆ ਰਾਜ ਆਇਆ ਤਾਂ ਪ੍ਰਕਾਸ਼ ਸਿੰਘ ਬਾਦਲ ਜਿਸ ਦਿਨ ਹੈਲਪਲੈਸ ਹੋ ਗਏ, ਉਸ ਦਿਨ ਜੀਜੇ ਸਾਲੇ ਨੇ ਪੰਜਾਬ 'ਚ ਮਾਫੀਆ ਰਾਜ ਲਿਆਂਦਾ। ਅਤੇ ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲ ਵਾਗਡੋਰ ਰਹਿੰਦੀ ਤਾਂ ਅੱਜ ਨਾ ਪੰਜਾਬ 'ਚ ਚਿੱਟਾ ਹੁੰਦਾ, ਨਾ ਕਿਤੇ ਟਰਾਂਸਪੋਰਟ ਮਾਫੀਆ ਹੁੰਦਾ, ਨਾ ਕਿਤੇ ਸੈਂਡ ਮਾਫੀਆ ਹੁੰਦਾ। ਇਹ ਮੈਂ ਕਹਿੰਦਾ, ਮੇਰੇ ਨਾਲ ਕਾਂਗਰਸੀ ਨਾਰਾਜ਼ ਹੁੰਦੇ ਨੇ, ਉਹ ਕਹਿੰਦੇ ਤੂੰ ਬਾਦਲ ਦੀ ਕਰ। ਮੈਂ ਕਿਹਾ ਪ੍ਰਕਾਸ਼ ਸਿੰਘ ਬਾਦਲ ਅੱਜ ਵੀ ਉਹ ਪੰਜਾਬ ਦਾ ਲੀਡਰ ਆ, ਪਰ ਉਹਨੂੰ ਮੈਂ ਹੈਲਪਲੈਸ ਬਾਪ ਸਮਝ ਰਿਹਾ ਜਿਹੜਾ ਆਪਣੇ ਬੱਚਿਆਂ ਦੇ ਅਗੇਂਸਟ ਆਪਣੀ ਜ਼ਬਾਨ ਨਹੀਂ ਖੋਲ੍ਹ। ਹਰਸਿਮਰਤ ਬਾਦਲ ਕਹਿੰਦੇ ਨੇ ਕਿ ਜੇ ਸੂਈ ਦੇ ਨੱਕੇ ਜਿੰਨਾ ਵੀ ਕਿਤੇ ਦੋਸ਼ੀ ਪਏ ਉਹਨਾਂ ਦਾ ਵੀ ਕੱਖ ਨਾ ਰਹੇ, ਅਤੇ ਜਿਨ੍ਹਾਂ ਨੇ ਇਲਜ਼ਾਮ ਲਾਏ ਨੇ ਉਹਨਾਂ ਦਾ ਵੀ ਕੱਖ ਨਾ ਰਹੇ। ਵੇਖੋ, ਮੈਂ ਸੂਈ ਦਾ ਨੱਕਾ ਉਹ ਪਤਾ ਨਹੀਂ ਕੋਈ ਹੋਰ ਹੀ ਬੋਲੀ ਸੀ, ਨੱਕੀ ਬੋਲੀ ਕਿ ਨੱਕਾ ਬੋਲਿਆ ਮੈਨੂੰ ਨਹੀਂ ਪਤਾ। ਜਿਹੜੇ ਬੰਦਿਆਂ ਨੂੰ ਅੱਜ ਤੱਕ ਪੰਜਾਬੀ ਬੋਲਣੀ ਨਹੀਂ ਆਉਂਦੀ, ਇਹਨੇ ਨੇ ਸਰ ਪੰਜਾਬ ਦੀ ਉਹ ਪੋਲੀਟਿਕਸ ਕਰ ਗਏ ਨੇ। ਮੈਂ ਭੈਣ ਆਪਣੀ ਨੂੰ ਇੱਕੋ ਹਾਈਕੋਰਟ ਦਾ ਆਰਡਰ ਪੜ੍ਹ ਕੇ ਸੁਣਾ ਦਿੰਦਾ, ਉਹਦਾ ਹੀ ਜਵਾਬ ਦੇ ਦੇ ਕਿ ਬੀਬਾ ਤੂੰ ਸਾਡੇ 'ਤੇ ਇਲਜ਼ਾਮ ਲਾਈ ਜਾਂਦੀ ਹੈ। ਅਤੇ ਹਾਈਕੋਰਟ ਦੇ ਜੱਜ ਸਾਹਿਬ ਨੇ ਉਹਦੇ ਵਿੱਚ ਬੜਾ ਵਧੀਆ ਆਪਣੀ ਦੇ ਦਿੱਤੀ ਹੈ ਜੱਜਮੈਂਟ, ਕਿ ਮੈਂ ਤੁਹਾਨੂੰ ਇਹ ਜਿਹੜੇ ਪੜ੍ਹਨ ਵਾਲੀਆਂ ਚੀਜ਼ਾਂ ਨੇ। ਔਰ ਮੇਰਾ ਖਿਆਲ ਹੈ ਕਿ ਉਹਦੇ ਬਾਅਦ ਮੇਰੀ ਭੈਣ ਇਹ ਹੋ ਜਾਏਗਾ ਕਿ ਜੱਜਮੈਂਟ ਆ ਜਿਹਦੇ ਵਿੱਚ ਕਾਂਗਰਸ ਦੀ ਸਾਡੇ 'ਤੇ ਨਹੀਂ ਗੱਲ ਜਾਣ ਲੱਗਾ। ਉਹਨਾਂ ਨੇ ਕਿਹਾ ਕਿ ਜੋ ਕੋਰਟ ਨੇ, ਜੋ ਲਰਨਡ ਐਡਵੋਕੇਟ ਜਨਰਲ ਨੇ ਲਿਖਿਆ ਅਤੇ ਜੋ ਐੱਫ ਆਈ ਆਰ ਹੋਈ ਆ ਉਹ ਠੀਕ ਹੈ, ਸੁਣੋ ਇਨ ਦਾ ਗਿਵਨ ਫੈਕਚੁਅਲ ਬੈਕਗਰਾਊਂਡ ਆਫ ਦਾ ਕੇਸ ਆਈ ਡੋ ਨੋਟ ਫਾਇੰਡ ਐਨੀ ਇਰਰੈਗੂਲਰਿਟੀ, ਕਿ ਮੈਂ ਇਹਦੇ 'ਚ ਕੋਈ ਇਰਰੈਗੂਲਰਿਟੀ ਨਹੀਂ ਮੰਨ ਰਹੀ। ਇਨਫਰਮੈਲਿਟੀ ਔਰ ਇਲਲੈਗੈਲਿਟੀ, ਇਹਦੇ 'ਚ ਕੋਈ ਇਲਲੈਗੈਲਿਟੀ ਵੀ ਨਹੀਂ ਕਿ ਕੋਈ ਲੀਗਲੀ ਵੀ ਗਲਤ ਨਹੀਂ। ਇਨ ਦਾ ਓਪੀਨੀਅਨ ਆਫ ਰੈਂਡਰਡ ਬਾਏ ਦਾ ਲਰਨਡ ਐਡਵੋਕੇਟ ਜਨਰਲ ਪੰਜਾਬ ਐਜ ਡਿਟੇਲਡ ਇਨ ਐੱਫ ਆਈ ਆਰ ਨੰਬਰ 2 ਡੇਟਡ 2012-2021 ਇਨ ਮਾਈ ਕੰਸਿਡਰਡ ਓਪੀਨੀਅਨ ਦੇਅਰ ਇਜ ਇੰਡੀਡਿਡ ਨੋ ਐਮਬਾਰਗੋ ਔਰ ਬਾਰ upon the state government to for proceeding to register FIR against
ਤਾਂ ਪਟੀਸ਼ਨਰ 'ਚ ਇਹਨਾਂ 'ਤੇ ਮੈਂ ਕੋਈ ਰੋਕ ਨਹੀਂ, ਕੋਈ ਗੱਲ ਨਹੀਂ ਕਿ ਪਟੀਸ਼ਨਰ ਦੇ ਉੱਤੇ ਜਿਹੜੀ ਐੱਫ ਆਈ ਆਰ ਹੋਈ ਆ, ਇਟ ਇਜ਼ ਫਾਊਂਡ ਦੈਟ ਦੇਅਰ ਇਜ਼ ਸਫੀਸ਼ੈਂਟ, ਆਹ ਚੀਜ਼ ਨੋਟ ਕਰੋ, ਸਫੀਸ਼ੈਂਟ ਮਟੀਰੀਅਲ ਟੂ ਪ੍ਰੋਸੀਡ ਅਗੇਂਸਟ ਹਿਮ। ਇਹਦੇ ਤੋਂ ਗੁਰਪ੍ਰੀਤ ਤੈਨੂੰ ਹੋਰ ਤਾਂ ਨਹੀਂ ਕੋਈ ਚੀਜ਼ ਕਲੀਅਰ ਚਾਹੀਦੀ? ਅਤੇ ਇਹ ਫਿਰ ਅਸੀਂ ਕੀ ਕਹਿੰਦੇ, ਸੂਈ ਦੇ ਨੱਕੇ 'ਚੋਂ ਹਾਈ ਕੋਰਟ ਨੇ ਕੱਢਿਆ ਕਿ ਸਰਕਾਰ ਨੇ ਕੱਢਿਆ? ਅਸੀਂ ਜੋ ਕੇਸ ਜੋ ਈ ਡੀ ਨੇ ਕੀਤਾ, ਜੋ ਐੱਸ ਟੀ ਐੱਫ ਨੇ ਕੀਤਾ, ਉਹਦੀ ਇਨਵੈਸਟੀਗੇਸ਼ਨ ਅੱਗੇ ਲੈ ਕੇ ਚੱਲਿਆ। ਇਹਦੇ 'ਚ ਸਾਡਾ ਕੋਈ ਜਿਹੜਾ ਪੋਲੀਟੀਕਲ ਵੈਂਡੇਟਾ, ਉਹ ਇਸ ਜੱਜਮੈਂਟ ਨੇ ਕਲੀਅਰ ਕਰ ਦਿੱਤਾ ਕਿ ਕੋਈ ਪੋਲੀਟੀਕਲ ਵੈਂਡੇਟਾ ਨਹੀਂ ਹੋਇਆ। ਇੱਕ ਨਸ਼ਾ ਤਸਕਰ ਦੇ ਉੱਤੇ ਕੇਸ ਰਜਿਸਟਰ ਕੀਤਾ ਗਿਆ, ਇੱਕ ਧਾਰਾ 37 ਲਾ ਦਿੱਤੀ ਗਈ ਆ ਉਹਦੀ ਨੌਨ ਬੇਲੇਬੇਲਾ ਸੁਪਰੀਮ ਕੋਰਟ ਤੋਂ ਵੀ ਨਹੀਂ। ਤੇ ਜਿਹੜਾ ਨਸ਼ੇ ਦੇ ਵਿੱਚ ਕਿਹੜੀ ਧਾਰਾ ਹੋਰ ਲਾਈ ਜਾਏ, 323 ਦੀ 24 ਦੀ ਲਾਈ, ਜਿਹੜਾ ਨਸ਼ਾ ਵੇਚਦਾ ਉਹਦੇ ਜਿਹਦੇ 30, ਇਹਦੇ 'ਚ ਵੀ ਬੜਾ ਵੱਡਾ ਇੱਕ ਲਕੂਨਾ ਆ ਜਾਂਦਾ। ਅਗਰ ਇੱਕ ਮਿੰਟ ਇਸ ਚੀਜ਼ ਨੂੰ ਨਹੀਂ ਲਾਉਂਦੇ ਤੇ ਜਿਹੜੇ ਅੰਦਰ ਕਮਰਸ਼ੀਅਲ ਕੁਆਂਟਿਟੀ ਵਾਲੇ ਨੇ ਉਹਨਾਂ ਨੂੰ ਵੀ ਬੇਲ ਮਿਲੇਗੀ? ਫਿਰ ਜੇ ਇਹ ਬੰਦੇ ਇਹਨੇ ਤੁਸੀਂ ਸੁਣਿਆ ਹੋਣਾ 2012-13 'ਚ ਜਦੋਂ ਜਗਦੀਸ਼ ਭੋਲਾ ਫੜਿਆ ਗਿਆ, ਇਸੇ ਇਹਦੇ ਜੀਜਾ ਜੀ ਨੇ ਅੰਦਰ ਆਣ ਕੇ ਕਿਹਾ ਕਿ ਅਸੀਂ 6,000 ਕਰੋੜ ਦੀ ਡਰੱਗ ਫੜੀ ਆ। ਉਹ ਡਰੱਗ ਅੱਜ ਕਿੱਥੇ ਗਈ ਹੈ? ਉਹ ਆਉਣੀ ਚਾਹੀਦੀ ਕਿ ਨਹੀਂ, ਰਿਕਾਰਡ ਆਉਣੀ ਚਾਹੀਦੀ? ਇਸ ਕਰਕੇ ਅਸੀਂ ਉਹ ਚੀਜ਼ 111 ਦਿਨ ਮਿਲੇ, ਕੋਸ਼ਿਸ਼ ਕੀਤੀ ਕਿ ਜਿੰਨਾ ਕੁ ਸਾਡੇ ਕੋਲ ਰਿਕਾਰਡ ਆਇਆ, ਪਰ ਅਗਲੀ ਵਾਹਿਗੁਰੂ ਨੇ ਕਿਰਪਾ ਕਰਨੀ ਆ, ਉਹ 6,000 ਕਰੋੜ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਵਾਂਗੇ ਕਿ ਜੀਜਾ ਸਾਲੇ ਨੇ ਆਪਣੇ ਕੋਲ ਰੱਖੇ। ਰੰਧਾਵਾ ਸਾਹਿਬ, ਯੂਪੀ ਦੇ ਵਿੱਚ 40% ਲੇਡੀਜ਼ ਨੂੰ ਦਿੱਤੀਆਂ ਗਈਆਂ ਟਿਕਟਾਂ, ਪੰਜਾਬ ਦੇ ਵਿੱਚ ਸਿਰਫ 10%, ਜਦਕਿ ਕਾਂਗਰਸ ਦਾ ਨਾਰਾ ਸੀ। ਨਹੀਂ, ਵੇਖੋ ਜਿੰਨੇ ਕੁ ਲੋਕ ਜਿਹੜੇ ਆਏ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ, ਜਿਹਨਾਂ ਨੇ ਅਪਲਾਈ ਕੀਤੀਆਂ ਉਹਨਾਂ ਲੇਡੀਜ਼ ਨੂੰ ਟਿਕਟਾਂ ਦੇ ਦਿੱਤੀਆਂ। ਥੈਂਕ ਯੂ ਸਰ। ਥੈਂਕ ਯੂ। ਬੈਸਟ ਆਫ ਲੱਕ। ਡੇਰਾ ਬਾਬਾ ਨਾਨਕ ਤੋਂ ਮੂਹਰਾਜ ਭੱਟੀ ਨਾਲ ਕੈਮਰਾਮੈਨ ਜਤਿੰਦਰ ਕੁਮਾਰ ਦੀ ਰਿਪੋਰਟ।